बरकत नाम से जो दिलों के भेद खूब जानता है, जो तेरी मेरी शाहरग से भी करीब है। अदम इंसान का जेवर है, सबसे बेहतर लुकमा वो है जो अपनी मेहनत से हासिल किया जाए। आज जनाब असी भाई शहबाज कोले पहुंचे हैं बूंगा जात, प्योर नीली दा इलाका है, पाक पतन दा एरिया जनाबे वाली बनता है। ਇਹਨਾਂ ਕੋਲੇ ਦੋ ਮੱਝਾਂ ਨੇ, ਦੋਵਾਂ ਨੇ ਮੇਰੇ ਖਿਆਲ 'ਚ ਭਾਈ ਸ਼ਬਾਜ ਤੀਸਰਾ ਵਾਰਾ ਤੀਸਰਾ ਜਨਾਬ ਵਾਰਾ ਦੋਵਾਂ ਕੋਲੇ ਕੱਟੀਆਂ ਨੇ ਅਤੇ ਭਰਾਵਾਂ ਨੂੰ ਝੋਟੀਆਂ ਵੀ ਵਹਾਈਂਦੀਆਂ ਨੇ ਅਤੇ ਵੱਡੇ ਜੋੜਾਂ ਦੀਆਂ ਮੱਝਾਂ ਵੀ ਵਹਾ ਰਹੇ ਆ। ਮੇਰਾ ਕੈਮਰਾਮੈਨ ਸਾਹਿਬ ਤੁਹਾਨੂੰ ਤਸੱਲੀਆਂ ਕਰਾ ਰਿਹਾ ਹੈ ਅਤੇ ਸਾਡੀ ਮਿਹਨਤ ਇਹ ਹੀ ਹੁੰਦੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗੀ ਬੈਲ ਦੀ ਘੰਟੀ ਨੂੰ ਦਬਾਓ ਤਾਂ ਕਿ ਤੁਹਾਨੂੰ ਇਹ ਜਿਹੜੇ ਜਾਨਵਰ ਨੇ ਨਾ ਗੱਲ ਸੁਣ ਉਹ ਤੁਹਾਨੂੰ ਵੇਖਣ ਨੂੰ ਮਿਲਦੇ ਰਹੇ। ਗੱਲ ਨਹੀਂ ਕੋਈ ਨਹੀਂ, ਬੋਲੋ ਤੁਸੀਂ। ਵੇਖੋ ਦਰਿਆ ਦੀ ਮੈਂ ਜੈਨਮੈਨ ਜੈਨਮਨ ਬਰੀਕ ਮੱਝ ਟੋਟਲ ਅੱਡੀਆਂ ਦੀ, ਹਾਂਜੀ ਠੀਕ ਹੈ। ਇਹ ਲਿਸੀ ਨਹੀਂ ਕਹਿੰਦੇ ਇਹਨੂੰ, ਬਰੀਕ ਮੈਂ ਬਰੀਕ ਮੱਝ ਕਹਿੰਦੇ, ਤਾਜ਼ੀ ਸੂਈ ਮੱਝ, ਥੱਲੇ ਮੱਝ ਤੇ ਕੱਟੀ ਹੈ। ਅੱਛਾ ਠੀਕ ਹੈ, 11 ਤੋਂ 12 ਲੀਟਰ ਬੋਲਿਆ ਦੋ ਟਾਈਮ ਦਾ ਉਹ ਤੇ ਨਾਲ ਹੋ ਕੇ ਬੋਲੋ। ਅੱਛਾ ਕਿੰਨੇ ਦਿਨਾਂ ਦੀ ਸੂਈ ਹੈ ਇਹਨੂੰ? ਸੂਈ ਨੂੰ ਤਕਰੀਬਨ 3 ਤੋਂ 4 ਦਿਨ ਹੋ ਗਏ। 3 ਤੋਂ 4 ਦਿਨ, ਅੱਛਾ। 12-13 ਲੀਟਰ ਨਾਰ ਹੈ, 12-13 ਲੀਟਰ ਨਾਰ ਨਹੀਂ ਬਣਿਆ, ਦੁੱਧ ਨਹੀਂ ਬਣਿਆ, ਠੀਕ ਹੈ। ਇਨਸ਼ਾਅੱਲਾ ਇਹ ਖਲ ਵੰਡੇ ਨੇ ਪਵੇਗੀ 15-16 ਕਿਲੋ ਦੁੱਧ, ਜਿਹੜੇ ਦੁੱਧ ਦੇ ਸ਼ੌਕੀਨ ਹੈ ਨੇ ਉਹਨਾਂ ਵਾਸਤੇ। ਇਹ ਪਹਿਲੇ ਨੰਬਰ ਤੇ ਮੱਝ, ਇਹ ਵਾਰਾ ਕਿਨਵਾ ਜਨਾਬ ਆ? ਤੀਸਰਾ ਬਰੀਕ ਮੱਝ, ਸੋਹਣਾ ਮਾਸ਼ਾਅੱਲਾ ਲਿਬਾਸ ਇਧਰ ਵੇਖੋ ਯਾਰ, ਬਕਾਇਆ ਥਣਾ ਦੀ ਵੀ ਵਿਰਲੀ ਸ਼ਿਰਲੀ ਸੋਹਣੀ, ਚਿਹਰਾ ਵੀ ਇਧਰ ਵਹਾਇਆ ਜੀ, ਮੱਝ ਨੂੰ ਮਾੜਾ ਘੁਮਾਇਆ ਜੀ, ਇਧਰ ਨੂੰ ਘੁਮਾ ਦਿਓ ਪੂਰਾ, ਬੇਨਸਲੀ ਮੱਝ ਨਹੀਂ, ਨਸਲ ਘੁਮਾਓ ਇਧਰ ਫੜ ਕੇ ਮੈਂ ਹੈ ਇਧਰ, ਸੋਹਣਾ ਜਨਾਬ ਮਾਸ਼ਾਅੱਲਾ ਬਰੀਕ ਮੱਝ ਦੇ ਲੈਣਾ। ਹਾਂਜੀ ਤੁਰਨ ਫਿਰਨ ਵੀ ਸੋਹਣਾ ਹੈ ਮੇਰੇ ਭਰਾ, ਚੈੱਕ ਕਰ ਰਹੇ ਨੇ ਇਨਸ਼ਾਅੱਲਾ ਤਾਲਾ, ਕੋਈ ਦੁੰਦੀ ਨੂੰ ਸਾਹ ਮੱਝ ਨਸਲੀ ਦੁੱਧ ਦੇਣ ਵਾਲੀ। ਅੱਛਾ ਹਾਂਜੀ ਤਸੱਲੀ ਕਰਾਓ, ਇਨਸ਼ਾਅੱਲਾ ਤਾਲਾ ਕੱਟੀ ਵੀ ਲਿਆਓ ਜੀ, ਕੱਟੀ ਵੀ ਪਾਣੀ ਹੈ, ਕੱਟੀ ਹੁੰਦੀ ਹੈ ਕਿ ਭਾਈ ਸਾਹਿਬ ਆ ਮੱਗੀ ਮੋਛਾ ਦੀ ਬਕਾਇਆ ਬੰਦੇ ਨੇ ਸ਼ਿਮਾਣਾ ਕੱਟੀਆਂ ਵੇਖੀ ਕੈਸੀਆਂ ਨੇ ਤੂੰ ਦੋਵਾਂ ਮੈਂ ਦੀ, ਚੰਗੀਆਂ ਮੱਝਾਂ ਚ ਵੀ ਵਗਾ ਜਿਹੜੀ ਨਸਲ ਬਣਦੀ, ਚੰਗੀਆਂ ਕੱਟੀਆਂ ਹੈ ਯਾਰ ਭਾਈ, ਬਰੀਕ ਮੱਝ ਹੈ ਬਿਲਕੁਲ, ਆ ਖੁਰਾਂ ਤੇ ਲਾਵੀ ਬਿਲਕੁਲ, ਕੋੜੀ ਕੋਨੀ ਇੱਥੇ ਇਧਰ ਵੇਖ, ਖੁਰ ਵੇਖ ਮੱਝ ਦੇ, ਅੱਛਾ ਖੁਰ ਛੋਟੇ ਬਿਲਕੁਲ, ਹੀ ਚਰਨ ਵਾਲੇ ਮੱਝਾਂ ਧੁੰਨੀ ਨਿਸ਼ਾਨ ਕੋਨੀ, ਕੱਟੀ ਲੈ ਕੱਟੀ ਲੈ, ਕੱਟੀ ਭਾਓ ਜੀ, ਬਸ ਬਸ ਇਧਰ ਆ ਕੱਟੀ ਤੇ ਮਾਂ ਵੇਖੋ ਮਾਸ਼ਾਅੱਲਾ, ਇੱਥੇ ਲਿਆਓ ਇੱਕ ਮਿੰਟ ਲਿਆਓ ਜੀ, ਦੋਵਾਂ ਦਾ ਚਿਹਰਾ ਭਾਓ ਇੱਧਰ ਵੇਖ, ਸੋਨੇ ਰੰਗੀ ਕੱਟੀ ਬੈ ਜਾ ਇੱਧਰ ਵੇਖੋ, ਰੱਖਣ ਵਾਲਾ ਬੰਦੇ ਨੂੰ ਕੀ ਘਾਟਾ ਹੈ। ਅੱਛਾ ਕੱਟੀ ਪਿੱਛੋਂ ਘੁਮਾ ਕੇ ਭਾਓ, ਕੱਟੀ ਦੀ ਬੜੀ ਲਾਮ ਸ਼ਾਮ ਹੈ, ਬੜੀ ਕੱਟੀ ਨਸਲੀ ਹੈ, ਜੋਟੇ ਬੜੇ ਚੰਗੇ ਉਧਰ ਦਰਿਆ ਦੇ ਲਿਆ ਕੇ ਜੀ। ਅੱਛਾ ਜੋਟਾ ਵੀ ਨੀਲੀ ਦਾ ਤੇ ਮੱਝ ਵੀ ਨੀਲੀ ਦੀ ਕਰਾਸ ਹੈ ਇਹਨਾਂ ਵਿੱਚ। ਚਲੋ ਜੀ ਅਧੀਆ ਜੀ ਮੱਝ, ਇਨਸ਼ਾਅੱਲਾ ਤਾਲਾ ਭਰਾਵਾਂ ਨੂੰ ਵਹਾਣ ਵਾਲੀ ਤਸੱਲੀ, ਰਾਜ ਸਾਹਿਬ ਚਵਾ ਚੂ ਕੇ ਜਾਂਦਾ ਆਪਣਾ ਟੋਟਲ, ਅੱਗੇ ਵੀ ਆਪਣੀ ਗਾਰੰਟੀ, ਹੁਣ ਵੀ ਗਾਰੰਟੀ। ਅੱਛਾ ਮੁਕੰਮਲ ਗਾਰੰਟੀ ਹੈ, ਆਪਣੀ ਮੁਕੰਮਲ ਗਾਰੰਟੀ ਹੈ ਇਹ ਹਰ ਹਰ ਚੀਜ਼ ਦੀ। ਅੱਛਾ ਕੋਈ ਵਾਧਾ ਘਟਾ ਆਪਾਂ ਜ਼ਿੰਮੇਦਾਰ, ਜ਼ਿੰਮੇਦਾਰ ਕੋਈ ਛੱਟਾ ਫੁਹਾਰਾ ਗਿਲਟੀ ਮਰੋੜ ਕਿਸੇ ਕਿਸਮ ਦਾ, ਭਰਾਵਾਂ ਨੂੰ ਕਰਾਇਆ ਬਾੜਾ ਜੋ ਪੀਆ ਉਹ ਆਦੇ ਪੱਲੂ ਦੇਵਾਂਗੇ। ਅੱਛਾ ਠੀਕ ਹੋ ਗਿਆ, ਦੁੱਧ ਤੁਸੀਂ ਦੱਸਿਆ ਦੋਧੀਆਂ, ਕਿੰਨੇ ਦਿਨਾਂ ਦੀ ਸੂਈ ਇਹਨੂੰ? ਅਜੇ 5 ਦਿਨ ਹੋ ਗਏ ਸੂਈ ਨੂੰ, 5 ਦਿਨ ਹੋ ਗਏ, ਮੱਝ ਵੇਖਣੇ ਕਿੰਨੀ ਬਰੀਕ ਮੱਝ, ਦੁੱਧ ਜਿਵੇਂ ਇਹਨੂੰ ਵੰਡ ਪੀਆ ਇਹ ਵੱਡੀ ਵੱਡੀ ਮੱਝ ਨੂੰ ਕੱਟੇਗੀ। ਚਲੋ ਜੀ ਇਨਸ਼ਾਅੱਲਾ ਤਾਲਾ, ਭੁੱਖੀਆਂ ਮੱਝਾਂ ਕਿਵੇਂ ਖਾਂਦੀਆਂ, ਕੁਆਲਿਟੀ ਬੜੀ ਬੇਹਤਰੀਨ ਦੁੱਧ ਦੇਣ ਵਾਲੇ ਮੱਝਾਂ, ਜਿਹਨੂੰ ਦੁੱਧ ਦੇ ਸ਼ੁਕੀਨ ਹੈ ਨਾ ਬੰਦੇ, ਇਹ ਉਹਨਾਂ ਵਾਸਤੇ ਬਿਲਕੁਲ ਖਾਸ ਤੌਰ ਤੇ ਉਹਨਾਂ ਵਾਸਤੇ ਮੱਝ, ਵੇਖੋ ਲੰਮੀ ਕਿੰਨੀ ਮਾਸ਼ਾਅੱਲਾ, ਇੰਜ ਹੋ ਤੁਸੀਂ ਥੋੜਾ ਟੋਰੋ ਟੋਰੋ ਮੱਝ ਨੂੰ ਟੋਰੋ, ਫਿਰ ਤੇ ਮੱਝ ਨੂੰ ਤਸੱਲੀ ਦੇ ਕਰ ਦਾ ਭਾਈ ਕਰ ਲਾ। ਨਹੀਂ ਨਹੀਂ ਕੋਈ ਨਹੀਂ, ਟੁਰਨ ਫਿਰ ਨੂੰ ਵੀ ਮਾਸ਼ਾਅੱਲਾ ਸੋਹਣਾ, ਇੱਕ ਹੱਡੀ ਦੇ ਵਿੱਚ, ਹਾਂਜੀ ਇੱਕ ਹੱਡੀ ਦੇ ਮੱਝ, ਮਾਸ਼ਾਅੱਲਾ ਬੜੀ ਮੈਂ ਦੁੱਧ ਦੇ ਵਿੱਚ ਚਵਾ ਇਸ ਤਰ੍ਹਾਂ, ਇੱਧਰ ਵੇਖੋ ਮਾਸ਼ਾਅੱਲਾ ਲਿਬਾਸ ਚੈੱਕ ਕਰੋ,
ਨਹੀਂ ਸੋਹਣਾ ਮਾਸ਼ਾਅੱਲਾ ਐਨਾ ਜੋਟੀਆਂ ਤਰ੍ਹਾਂ ਥਣ ਲੱਗਾ ਮਾਸ਼ਾਅੱਲਾ ਹਾਂਜੀ ਜਵਾਨ ਮਾਝਾ ਦੁੱਧ ਦੇਵਣ ਵਾਲੇ ਇਹ ਵੀ ਤੀਸਰਾ ਇਹਦੇ ਥੱਲੇ ਇਹਦੀ ਕੱਟੀ ਲਿਆਵੀਂ ਲੈ ਜੀ ਕੱਟੀ ਚੈੱਕ ਕਰਾਓ ਬਕਾਇਆ ਰਾਏ ਸਾਹਿਬ ਥਣਾ ਛਣਾ ਦੀ ਤਾਂ ਤੁਹਾਡੀ ਗਰੰਟੀ ਹੈ ਕੋਈ ਛੱਡਾ ਭਾਰਾ ਕੋਈ ਵਾਧਾ ਘਾਟਾ ਹੋਵੇ ਅਸੀਂ ਟੋਟਲ ਜ਼ਿੰਮੇਦਾਰ ਹੈ ਇੱਧਰ ਵੇਖ ਮਾਝ ਨਸਲ ਵੇਖ ਮੈਂ ਦੀ ਇਹ ਜਿੰਨਾ ਦੁੱਧ ਲੈਣਾ ਦੁੱਧ ਵਾਲੀਆਂ ਮੱਝਾਂ ਮੇਰੇ ਬੰਦੇ ਯਾਰ ਸਾਨੂੰ ਆਹ ਦੇ ਨਹੀਂ ਸਾਨੂੰ ਦੁੱਧ ਵਾਲੇ ਮੱਝਾਂ ਲਿਆ ਜੋ ਦੁੱਧ ਵਾਲੇ ਮੱਝਾਂ ਇਹ ਦੁੱਧ ਵਾਲੇ ਮੱਝਾਂ ਚਲੋ ਠੀਕ ਹੋ ਗਿਆ ਆਦਮੀ ਨਹੀਂ ਚਾਰ ਚਾਰ ਲੱਖ ਭਰਨਾ ਤੇ ਉਹ ਦੋ ਹੀ ਹੁੰਦਾ ਲਿਆਓ ਜੀ ਲਿਆਓ ਕੱਟੀ ਵੀ ਚੈੱਕ ਕਰਾਓ ਇਹਦੀ ਦੇਖੋ ਨਹੀਂ ਆ ਰਹੇ ਰਾਏ ਸਾਹਿਬ ਕੱਟੀ ਦੇਖ ਇਹ ਦੇਖੋ ਦੁੱਧ ਹੈ ਤੇ ਕੱਟੀ ਇਹਦਾ ਹੈਗੀ ਹੈ ਹਾਂਜੀ ਸਾਰੀਆਂ ਕਟੀਆਂ ਮਰੇ ਉਹ ਫਲ ਹੀ ਹੈਗੇ ਇੱਧਰ ਦੇਖੋ ਠੀਕ ਹੋ ਗਿਆ ਅੱਛਾ ਬੋਲੋ ਰਾਏ ਸਾਹਿਬ ਇਹਦੇ ਥੱਲੇ ਕਿੰਨਾ ਦੁੱਧ ਦੇ ਨਾਲ ਹੋ ਗਿਆ ਤਗੜੀ ਜੀ ਬਾਜ ਨਾਲ ਪੱਕਾ ਦੁੱਧ ਜਿਹੜਾ ਮਰਜ਼ੀ ਗੜਵੀ ਮਾਰ ਲਵੇ 13 ਤੋਂ 14 ਕਿਲੋ ਦੋ ਟਾਈਮ ਦੇ ਇੱਕ ਥਣ ਬੱਚੇ ਛੱਡ ਕੇ ਬੱਚੇ ਨੂੰ ਛੱਡ ਕੇ 13 14 ਲੀਟਰ ਦੁੱਧ ਦੇ ਥੱਲੇ ਬਾਰ ਰਵੇ ਕੋਈ ਰਮਨ ਦੀ ਜਗ੍ਹਾ ਸਾਰਾ ਮੁਕੰਮਲ ਕਰਾਂਗੇ ਅੱਛਾ ਇੱਥੇ ਚੈੱਕ ਕਰ ਲਓ ਦੋ ਟਾਈਮ ਅੱਛਾ ਠੀਕ ਹੈ ਹਾਂ ਟੋਰੋ ਟੋਰੋ ਮਾਜ ਨੂੰ ਯਾਨੀ ਕਿ ਤੁਸੀਂ ਆਂਦੇ ਜੀ ਕੋਈ ਰਵੇ ਦੋ 20 ਤੇ ਫੰਡਰਾ ਮਜਾ 1.5 ਲੱਖ ਰੁਪਏ ਦੀ ਹੈਗੀ ਅੱਛਾ ਹਾਂਜੀ ਇਹ ਰੇਟ ਨਹੀਂ ਹੈ ਇਨਸ਼ਾਅੱਲਾ ਜਿਹੜਾ ਮੈਂ ਤੁਹਾਨੂੰ ਦੇਣਾ ਹੈ ਇਹਦੇ ਰੱਖ ਲਓ ਮਾਸ਼ਾਅੱਲਾ ਭੁੱਖੀਆਂ ਮੱਝਾਂ ਹੈਗੀਆਂ ਨੇ ਕੱਲ੍ਹ ਤਾਂ ਲਿਆਦੀਆਂ ਹਟ ਬਕਾਇਆ ਮਾਸ਼ਾਅੱਲਾ ਜੀ ਮੇਰੇ ਭਰਾ ਵੇਖਣ ਵਾਲੇ ਸਾਡੇ ਨਾਲ ਵੀ ਸਿਆਣੇ ਨੇ ਜਿਹੜੇ ਮੇਰੇ ਜਿਨ੍ਹਾਂ ਦਾ ਫਾਰਮ ਹੈ ਦੁੱਧ ਦਾ ਕੰਮ ਹੈ ਦੁੱਧ ਵਾਲ ਮੱਝਾਂ ਮੰਗਦੇ ਨੇ ਕੰਮ ਹੈ ਨਾ ਸ਼ੌਕ ਰੱਖਦੇ ਨੇ ਹਾਂਜੀ ਇਨਸ਼ਾਅੱਲਾ ਉਹਨਾਂ ਵਾਸਤੇ ਵੇ ਕਿੰਨੀ ਮਾਝ ਮੇਰਾ ਕੱਦ ਵੇਖੋ ਤੇ ਮਾਝ ਵੇਖੋ ਨਹੀਂ ਬੜਾ ਕੱਦ ਦੇ ਮਾਸ਼ਾਅੱਲਾ ਦੋਵੇਂ ਮੱਝਾਂ ਹੀ ਚੰਗੀਆਂ ਨੇ ਦੋਵੇਂ ਚੱਡੇ ਬਾਜ਼ ਤੇ ਬਰੀਕ ਮੱਝਾਂ ਨੇ ਰਿਆਜ਼ ਅੱਛਾ ਚਲੋ ਅੱਲਾ ਪਾ ਖੈਰ ਕਰੇ ਠੀਕ ਹੋ ਗਿਆ ਅੱਛਾ ਰਾਏ ਸਾਹਿਬ ਹਾਂਜੀ ਹਾਂਜੀ ਇਹਨਾਂ ਦਾ ਕੀ ਆਪਾਂ ਭਾਈ ਜੀ ਬਿਲਕੁਲ ਕੋਈ 3.5 ਨਹੀਂ ਤੇ ਕੋਈ 3 ਨਹੀਂ ਅੱਛਾ ਠੀਕ ਹੈ ਹਾਂ ਮੱਝਾਂ ਮੇਰੀਆਂ 6 ਲੱਖ ਦੀਆਂ ਯਾਰ ਬਰਲ ਆਪੋ ਗੱਲ ਨਹੀਂ ਕਰਨੀ ਨਾਲੇ ਤੁਸੀਂ ਆਂਦੇ ਪੈਕੇਜ ਆਪਾਂ ਰੱਖਿਆ ਗੱਲ ਕਰ ਰਿਆਂ ਨਾ ਉਹ ਪੈਕੇਜ ਨਾ ਹੁੰਦਾ ਫਿਰ ਮੈਂ 7 ਲੱਖ ਹੀ ਮੰਗਣਾ ਸੀ ਅੱਛਾ ਠੀਕ ਹੈ ਮੰਗੋ ਇਹ ਵੀ 5 ਲੱਖ ਤੇ 30000 ਰੁਪਏ ਦੀ ਦੋਵੇਂ 5 ਲੱਖ ਤੇ 30000 ਦੀਆਂ ਦੋਵੇਂ ਦੋਵੇਂ ਮੱਝਾਂ ਦੋਵਾਂ ਥੱਲੇ ਕਟੀਆਂ ਦੋਵਾਂ ਥੱਲੇ ਕਟੀਆਂ ਤੀਸਰਾ ਵਾਰਾ ਬੋਲੋ ਕੋਈ ਬਰਾਤ ਦੁੱਧ ਦਾ ਲਿਆਉਣਾ ਚਾਵੇ ਹਾਂਜੀ ਉਹ 15-15000 ਦੀ ਕੱਟੀ ਥੱਲੀ ਜਾਵੇ ਦੋਵੇਂ ਕੱਟੀਆਂ ਸੀ ਥਾਂ ਨਹੀਂ ਜੀ ਇਹਨਾਂ ਨੇ ਰੁਪਈਏ ਦੇਣੇ ਨੇ ਉਹ ਕੱਟੀਆਂ ਤਾਂ ਨਹੀਂ ਨਾ ਦਿੰਦੇ ਭਾਵੇਂ ਤੂੰ ਦੁੱਧ ਸਕੀ ਨਾਲ ਫਲ ਨਹੀਂ ਲੈਂਦੇ ਨਹੀਂ ਉਹ ਕਰਾਚੀ ਕਰੂਚੀ ਵਾਲਿਆਂ ਦਾ ਹੁੰਦਾ ਗੱਲ ਕਰ ਰਹੀ ਹਾਂ ਅੱਛਾ 15-15000 ਦੀ ਕੱਟੀਆਂ ਵੈਸੇ ਥੱਲੇ ਸੀ ਅੱਛਾ ਇਹ ਆਪਣੀ ਆਵਾਜ਼ ਹੈਗੀ ਅਸੀਲ ਸ਼ਰੀਫ ਮਾਸ਼ਾਅੱਲਾ ਕੋਈ ਬਸ ਪੋਲੀਆਂ ਚਵਾਈਆਂ ਮਾਸ਼ਾਅੱਲਾ ਬਰੀਕ ਮੱਝਾ ਇੱਧਰ ਵੇਖ ਮਾਸ਼ਾਅੱਲਾ ਇਨਸ਼ਾਅੱਲਾ ਤਾਲਾ ਭਰਾਵਾਂ ਦੀਆਂ ਤਸੱਲੀਆਂ ਹਰ ਚੀਜ਼ ਦੀਆਂ ਤੁਹਾਨੂੰ ਫਿਰ ਸਾਰੀ ਤਸੱਲੀ ਕਰਾਓ ਅੱਛਾ ਇਹਦਾ ਮਤਲਬ ਇਹ ਡਿਮਾਂਡ ਖੜੇ ਹੋ ਜਾਓ ਮੈਂ ਦੁਬਾਰਾ ਫਿਰ ਰਿਪੀਟ ਕਰਨਾ ਚਾਹ ਰਿਹਾ 1,00,000 ਤੇ 30,000 ਰੁਪਇਆ ਕੋਈ ਇਹਦੇ ਚ ਪਿਆਰ ਮੁਹੱਬਤ ਹੋਵੇਗਾ ਤੁਹਾਡੇ ਆਇਆਂ ਦੀ ਕਦਰ ਹੋਵੇਗੀ ਅੱਛਾ ਲਓ ਜੀ ਮੈਂ ਫੜਿਆ ਜੀ ਕੈਮਰਾਮੈਨ ਸਾਹਿਬ ਇਹ ਤੁਹਾਡੇ ਆਇਆਂ ਦੀ ਕਦਰ ਬਾਈ ਸ਼ੱਕ ਹੋਵੇਗੀ ਅੱਛਾ ਮੇਰੇ ਆਏ ਦੀ ਕਦਰ ਹੋਰ ਹੋਵੇਗੀ ਹੈ ਚਾਰਾਂ ਦੀ ਲੱਗੀ ਨਾ ਅੱਛਾ ਇਹ ਚਾਰਾਂ ਵਿੱਚੋਂ ਹੋਵੇਗੀ ਚਾਰਾਂ ਕੀ ਹੋਵੇਗੀ ਇਨਸ਼ਾਅੱਲਾ ਕਦਰ ਬੋਲੋ ਰਾਤ ਦਾ ਨੰਬਰ ਬੋਲਿਆ ਜੀ 0306-00-917 0306-00-917 ਇਹ ਲੋਕਲ ਹੈ ਬਸ ਭਾਈ ਸ਼ਬਾਜ਼ ਹੋਰਾਂ ਦਾ ਉੱਤੇ ਸਕਰੀਨ ਤੇ ਨੰਬਰ ਲਿਖਿਆ ਹੋਏਗਾ ਤੁਸੀਂ ਖੁਦ ਅਟੈਚ ਹੋ ਕੇ ਇਹਨਾਂ ਦੀ ਖਰੀਦਦਾਰੀ ਕਰ ਸਕਦੇ ਜੇ ਸਾਡਾ ਰਾਬਤਾ ਨੰਬਰ ਹੈਗਾ ਜੀ 0314-045-76-252 0304-045-76-252 ਇਹ ਹੀ ਵਟਸਐਪ ਨੰਬਰ ਜੇ ਇਹ ਹੀ ਲੋਕਲ ਨੰਬਰ ਜੇ ਭਰਾਵਾਂ ਲਈ ਮਿਹਨਤ ਕੋਸ਼ਿਸ਼ ਕਰਦਾ ਰਹਾਂਗਾ ਇਨਸ਼ਾਅੱਲਾ ਤਾਲਾ ਜਿਹੜਾ ਭਰਾ ਲੈ ਸੀ ਇਨਸ਼ਾਅੱਲਾ ਦੁੱਧ ਵਾਲੇ ਨਾਰਾ ਜੀ ਨਾਰਾ ਨੇ ਇਹ ਵੰਡਾ 4-4 ਕਿਲੋ ਵੰਡਾ ਪਾ ਇਹ 4 ਲੱਖਾਂ ਦੇ ਮਾਝਲੇ ਮੇਰੇ ਮਾਝਲੇ ਨਹੀਂ ਤੇ ਤੁਸੀਂ ਵੰਡਾ ਛੰਡਾ ਨਹੀਂ ਪਾ ਰਹੇ ਅਸੀਂ ਕੋਈ ਪਰਸੋਂ ਲਿਆਂਦੀ ਕਿਉਂ ਵੰਡਾ ਪਾ ਲਈਏ ਚਲੋ ਜੀ ਇਨਸ਼ਾਅੱਲਾ ਤਾਲਾ ਭਰਾਵਾਂ ਲਈ ਤੋਹਫੇ ਹੀ ਨੇ ਬਾਕੀ ਤੁਸੀਂ ਰਾਏ ਸਾਹਿਬ ਨਾਲ ਮਾਲਕ ਤਾਂ ਡਿਮਾਂਡਾਂ ਕਰਦਾ ਰਹਿੰਦਾ ਇਹਦੇ ਨਾਲ ਤੁਸੀਂ ਰਾਬਤਾ ਕਰਕੇ ਆਪਾਂ ਬੈ ਸਕ ਉਹ ਡਿਮਾਂਡ ਨਹੀਂ ਕੀਤੀ ਨਾ ਵੀ ਆਪਾਂ ਜਾਇਜ਼ ਦੀ ਪਿਆਰ ਮੁਹੱਬਤ ਹੋਵੇ ਜਿਹੜਾ ਭਰਾ ਆਵੇ ਚਲੋ ਜੀ ਪਾਕਿਸਤਾਨ ਜ਼ਿੰਦਾਬਾਦ ਅੱਲਾ